बच्चों आज दी इस बीए थर्ड सेमेस्टर दी वर्चुअल क्लास दे विच तुहाडा स्वागत है। कल दे लैक्चर दे विच असी एक तां सिलेबस डिस्कस कीता सीगा और मैं तुहानू थोड़ा जिहा जनरल इंट्रोडक्शन दित्ती सीगी क्योंकि जिहड़ा साडा पहला क्वेश्चन हैगा है वह असी भारतीय संविधान दीआं प्रमुख जिहड़ीआं विशेषताएं करनी। चैप्टर दा नाम भी यही है और क्वेश्चन भी जिहड़ा हैगा इहदे ते ही बनता हैगा, बेसिक फीचर्स ऑफ इंडियन कॉन्स्टिट्यूशन, भारतीय संविधान दीआं मूलभूत विशेषताएं की। जिदा मैं कल तुहानू दस रहा सीगा कि जिहड़ा साडा संविधान है उह संविधान सभा ने तैयार कीता सीगा, 2 साल 11 महीने ते 18 दिनां दे विच साडा संविधान बन के तैयार हो गया सी। बन के तैयार होया 26 नवंबर 1949। ये तुहानू 2 नंबर दे क्वेश्चन दे विच पूछ लिया जांदा है कि जिहड़ा साडा संविधान है वह कदों तैयार होया, ठीक है जी। सो जिहड़ा साडा संविधान है वह 26 नवंबर 1949 नूं बन के तैयार होया ते 26 जनवरी 1950 नूं इस नूं लागू कीता गया। इत्थे एक होर इस संदर्भ दे विच जिहड़ा हैगा है प्रश्न बनता है कि साडा जिहड़ा संविधान सीगा 26 जनवरी 1950 नूं क्यों लागू किया गया, उस तो पहला भी लागू किया जा सकता, बन तो 1949 दे विच ही गया सी, ठीक है। फिर इहनूं दसंबर च भी लागू किया जा सकता सी, 26 जनवरी तो पहला भी लागू किया जा सकता सी, पर इसनूं 26 नवंबर 1950 नूं इस करके लागू किया गया क्योंकि 1929 दे विच 26 जनवरी 1929 नूं पंडित जवाहर लाल नहरू ने अते कांग्रेस पार्टी ने जिहड़ा सीगा रावी दरिया दे कंडे उत्ते पूर्ण स्वराज दी मंग कीती सी। इस तों पहलां जिहड़े भारतीय नेता सीगे उह डोमिनियन स्टेटस दी जिहड़ी है मंग कर रहे सी और पूर्ण स्वराज दी मंग जिहड़ी है 1929 दे विच जिहड़ी कांग्रेस है मतलब 26 जनवरी नूं रखी गई। सो इस करके असीं संविधान नूं जिहड़ा लागू करन दा दिहाड़ा है उह 26 जनवरी 1950 नूं जिहड़ा है चुणिया। इह 2 नंबर दे क्वेश्चन दे विच कई वारी पुछ लिया जांदा। हुण जिद्दां मैं तुहानूं कल दस रहा सीगा कि जिहड़ा साडा संविधान हैगा है उह लोकतंत्रीय संविधान है, संघात्मक ढांचा अपनाया, असीं संसदीय प्रणाली अपनाई। फिर एक होर 2 नंबर का क्वेश्चन बनता है कि भारत ने संसदीय प्रणाली नूं क्यों अपनाया। इहदा सीधा जिहा प्रश्न है क्योंकि तुहानूं सारिआं नूं पता है कि अंग्रेज़ां ने भारत उत्ते 200 सालां तक राज कीता और 1857 दे गदर तो बाद, विद्रोह तो बाद जिहड़ी डायरैक्ट पावर जिहड़ी सीगी उह ब्रिटिश गवर्नमेंट दे अंडर चले गई सी, क्वीन दे अंडर हो गया सी, जिहड़ा प्रबंध सीगा क्वीन दे अंडर हो गया सी। उस तो बाद जिहड़ा सीगा जिहड़े भारत दे संदर्भ दे विच जिन्ने भी कानून पास हुंदे सी उह संसद दे विच जिहड़ी इंग्लैंड दी संसद सीगी उहदे विच जिहड़े आ उहनां नूं जिहड़ा सीगा उहदे विच जिहड़ा सीगा पारित कीता जांदा सी, ठीक है जी। हुण इस करके भारतीय जिहड़े लीडर सीगे उहनां नूं संसद प्रणाली नूं उहनां ने चलदिआं होइआं वेख्या सीगा, उहदा अनुभव सीगा, इस करके जिहड़ा भारत सीगा उहने संसदीय प्रणाली नूं अपनाया। हुण पहला तां तुसीं इह क्वेश्चन जिहड़ा हैगा लिख लो, भारत दे संविधान दीआं प्रमुख विशेषताइआं दा वर्णन करो। भारत दे संविधान दीआं प्रमुख विशेषताइआं दा वर्णन करो। इत्थे मैं तुहाडे नाल इक पीपीटी जिहड़ी है उह शेयर करन लगा। पहली स्लाइड दे विच असी जिहड़ा हैगा लिखिआ होइआ है भारत दे संविधान दीआं प्रमुख विशेषताइआं। भारत दा जिहड़ा है फ्लैग बणिआ होइआ, तिरंगा बणिआ होइआ और तिरंगा जिहड़ा है साडे संविधान दी जिहड़ी है शान है, आन है, बाण है, साडे देश दी शान है और उह इक प्रतिबिंब है कि भारत एज ए नेशन जिहड़ा हैगा उह एग्जिस्ट जिहड़ा है करदा है, ठीक है जी। हुण इस तों पहलां कि असीं संविधान दीआं विशेषताइआं उत्ते चर्चा अपनी जिहड़ी है आरंभ करिए, उस तों पहलां सैकेंड स्लाइड ते मैं जिहड़ा आना। हुण सब तों पहलां तुहानूं इह पता होणा चाहीदा कि संविधान की हुंदा, कॉन्स्टिट्यूशन की हुंदा। असीं संविधान संविधान शब्द कई वारी इहदा जिक्र जिहड़ा है कर चुके हैं, कई वारी इस नूं जिहड़ा हैगा है आपां इस अपनी वार्तालाप दौरान कई वारी इहदी उत्ते जिहड़ी है चर्चा कर चुके हैं।
ਸੋ ਅਗਰ ਇਹਦੀ ਅਸੀਂ ਬਹੁਤ ਮੂਲਭੂਤ ਪਰਿਭਾਸ਼ਾ ਅਸੀਂ ਜਿਹੜੀ ਹੈ ਲੈਣੀ ਹੋਵੇ ਸੰਵਿਧਾਨ ਦੀ, ਉਹ ਕਨਸਟੀਟਿਊਸ਼ਨ ਇਜ਼ ਸੈਟ ਆਫ ਫੰਡਾਮੈਂਟਲ ਪ੍ਰਿੰਸੀਪਲਸ ਔਰ ਇਸਟੈਬਲਿਸ਼ ਪ੍ਰੈਸੀਡੈਂਟਸ ਅਕੋਰਡਿੰਗ ਟੂ ਵਿਚ ਸਟੇਟ ਔਰ ਅਦਰ ਆਰਗਨਾਈਜੇਸ਼ਨ ਇਜ਼ ਗਵਰਨਡ। ਹੁਣ ਕੀ ਹੁੰਦਾ ਸੰਵਿਧਾਨ? ਸੰਵਿਧਾਨ ਨੂੰ ਅਸੀਂ ਕਿਸੇ ਦੇਸ਼ ਦਾ ਮੂਲਭੂਤ ਕਾਨੂੰਨ ਕਹਿੰਦੇ ਹਾਂ। ਪਹਿਲੀ ਗੱਲ, ਇਟਸ ਅ ਫੰਡਾਮੈਂਟਲ ਲਾਅ ਅਕੋਰਡਿੰਗ ਟੂ ਵਿਚ ਅਕੋਰਡਿੰਗ ਟੂ ਵਿਚ ਗਵਰਨਮੈਂਟ ਇਜ਼ ਰਨ। ਮਤਲਬ ਇਹੋ ਜਿਹਾ ਕਾਨੂੰਨ, ਇਹੋ ਜਿਹਾ ਮੂਲਭੂਤ ਕਾਨੂੰਨ ਜਿਹਦੇ ਅਨੁਸਾਰ ਕੋਈ ਪ੍ਰਸ਼ਾਸਨਿਕ ਵਿਵਸਥਾ, ਦੇਸ਼ ਦੀ ਵਿਵਸਥਾ ਜਾਂ ਕਿਸੇ ਹੋਰ ਸੰਸਥਾ ਨੂੰ ਚਲਾਇਆ ਜਾਂਦਾ ਹੈ, ਉਹਨੂੰ ਅਸੀਂ ਸੰਵਿਧਾਨ ਕਹਿੰਦੇ ਹਾਂ। ਹੁਣ ਜਿਹੜੇ ਸੰਵਿਧਾਨ ਹੈ ਉਹ ਕਈ ਤਰ੍ਹਾਂ ਦੇ ਹੋ ਸਕਦੇ ਹੈ। ਸੰਵਿਧਾਨ ਲਚਕੀਲਾ ਹੋ ਸਕਦਾ ਹੈ, ਕਠੋਰ ਹੋ ਸਕਦਾ ਹੈ। ਸੰਵਿਧਾਨ ਜਿਹੜਾ ਹੈਗਾ, ਸੰਵਿਧਾਨ ਜਿਹੜਾ ਹੈਗਾ ਇਤਿਹਾਸਿਕ ਪ੍ਰਤੀਰੂਪ ਦਾ ਹੋ ਸਕਦਾ ਹੈ ਜਾਂ ਪ੍ਰਤੀਬਿੰਬ ਦਾ ਹੋ ਸਕਦਾ ਹੈ, ਫਿਰ ਜਾਂ ਸੰਵਿਧਾਨ ਜਿਹੜਾ ਹੈਗਾ ਉਹ ਇੱਕ ਜਿਹੜਾ ਹੈ ਚੀਜ਼ ਨੂੰ ਜਿਹੜਾ ਹੈਗਾ ਉਹ ਅੰਕਿਤ ਜਿਹੜਾ ਕਰਦਾ। ਸੋ ਇਹੋ ਜਿਹਾ ਕਾਨੂੰਨ ਜਿਹੜਾ, ਇਹੋ ਜਿਹਾ ਮੂਲਭੂਤ ਕਾਨੂੰਨ ਜਿਹਦੇ ਅਨੁਸਾਰ ਕਿਸੇ ਦੇਸ਼ ਦੀ ਸ਼ਾਸਨ ਵਿਵਸਥਾ ਨੂੰ ਚਲਾਇਆ ਜਾਂਦਾ ਹੈ, ਉਹਨੂੰ ਅਸੀਂ ਜਿਹੜਾ ਹੈਗਾ ਸੰਵਿਧਾਨ ਕਹਿੰਦੇ, ਉਹਨੂੰ ਸੰਵਿਧਾਨ ਕਿਹਾ ਜਾਂਦਾ ਹੈ। ਠੀਕ ਹੈ ਜੀ, ਇਹ ਸੰਵਿਧਾਨ ਦੀ ਡੈਫੀਨੇਸ਼ਨ ਹੈ। ਹੁਣ ਬੇਸਿਕਲੀ ਜਿਹੜਾ ਤੁਹਾਡਾ ਇਹ ਪੇਪਰ ਹੈ ਇੰਡੀਅਨ ਕੋਨਸਟੀਟਿਊਸ਼ਨ ਦਾ, ਇਹਦੇ ਵਿੱਚ ਜਿਹੜੇ ਸਰਕਾਰ ਦੇ ਤਿੰਨੋਂ ਅੰਗ ਹੈ, ਕਾਰਜਪਾਲਿਕਾ, ਵਿਧਾਨ ਪਾਲਿਕਾ ਅਤੇ ਨਿਆਂਪਾਲਿਕਾ, ਇਹਦੇ ਉੱਤੇ ਅਸੀਂ ਚਰਚਾ ਕਰਨੀ ਹੈ, ਡਿਟੇਲਡ ਚਰਚਾ ਕਰਨੀ ਹੈ। ਸੰਸਦ ਕੀ ਹੈ, ਪ੍ਰਧਾਨ ਮੰਤਰੀ ਦੀ ਨਿਯੁਕਤੀ ਕਿਸ ਤਰ੍ਹਾਂ ਹੁੰਦੀ ਹੈ, ਪ੍ਰਧਾਨ ਮੰਤਰੀ ਕਿਹੜੇ ਕਿਹੜੇ ਕੰਮ ਕਰਦਾ, ਫਿਰ ਰਾਸ਼ਟਰਪਤੀ ਦੀ ਚੋਣ ਕਿੱਦਾਂ ਹੁੰਦੀ ਹੈ, ਰਾਸ਼ਟਰਪਤੀ ਇਹ ਵੱਖ ਵੱਖ ਸੰਸਥਾਵਾਂ ਹੈ ਜਿਨ੍ਹਾਂ ਦਾ ਵਰਣਨ ਜਿਹੜਾ ਹੈਗਾ ਸੰਵਿਧਾਨ ਦੇ ਵਿੱਚ ਜਿਹੜਾ ਅਸੀਂ ਕੀਤਾ ਹੋਇਆ। ਠੀਕ ਹੈ ਜੀ, ਹੁਣ ਮੈਂ ਆਪਣੀ ਜਿਹੜੀ ਹੈ ਨੈਕਸਟ ਸਲਾਈਡ ਦੇ ਉੱਤੇ ਚੱਲਦਾ। ਹੁਣ ਭਾਰਤੀ ਸੰਵਿਧਾਨ ਦੀ ਅਗਰ ਅਸੀਂ ਪਰਿਭਾਸ਼ਾ ਲੈਣੀ ਹੋਵੇ, ਹੁਣ ਭਾਰਤੀ ਸੰਵਿਧਾਨ ਦੀ ਜੇ ਆਪਾਂ ਪਰਿਭਾਸ਼ਾ ਲੈਣੀ ਹੋਵੇ, ਤੇ ਦੀ ਕੋਨਸਟੀਟਿਊਸ਼ਨ ਆਫ ਇੰਡੀਆ ਇਜ਼ ਅ ਸੁਪਰੀਮ ਲਾਅ ਆਫ ਲੈਂਡ, ਇਟ ਲੇਸ ਡਾਊਨ ਦੀ ਫਰੇਮਵਰਕ ਆਫ ਡਿਫਾਈਨਿੰਗ ਫੰਡਾਮੈਂਟਲ ਪੋਲੀਟੀਕਲ ਪ੍ਰਿੰਸੀਪਲਸ, ਐਸਟੈਬਲਿਸ਼ਿਸ ਸਟਰਕਚਰ, ਪ੍ਰੋਸੀਜਰਸ, ਪਾਵਰਸ, ਡਿਊਟੀਜ਼ ਆਫ ਗਵਰਨਮੈਂਟ ਇੰਸਟੀਟਿਊਸ਼ਨਸ, ਸੈਟਸ ਆਊਟ ਦੀ ਫੰਡਾਮੈਂਟਲ ਰਾਈਟਸ ਐਂਡ ਡਾਇਰੈਕਟਿਵ ਪ੍ਰਿੰਸੀਪਲਸ ਐਂਡ ਡਿਊਟੀਜ਼ ਆਫ ਸਿਟੀਜ਼ਨਸ। ਇਟ ਇਜ਼ ਦੀ ਲੋਂਗੈਸਟ ਰਿਟਨ ਕੋਨਸਟੀਟਿਊਸ਼ਨ ਆਫ ਐਨੀ ਸੋਵਰਨ ਕੰਟਰੀ ਇਨ ਦੀ ਵਰਲਡ, containing 444 articles in 22 parts, 12 schedules and 98 amendments. The constitution was adopted by constituent assembly on 26 November 1949 and came into effect on 26 January 1950. ਮੈਂ ਤੁਹਾਨੂੰ ਪਹਿਲੇ ਦੱਸ ਚੁੱਕਾ ਹਾਂ ਕਿ ਜਿਹੜਾ ਭਾਰਤ ਦਾ ਸੰਵਿਧਾਨ ਸੀ ਉਹ 26 January 1950 ਨੂੰ ਜਿਹੜਾ ਸੀਗਾ ਉਹ ਬਣ ਕੇ ਜਿਹੜਾ ਸੀਗਾ 1949 ਨੂੰ ਬਣ ਕੇ ਤਿਆਰ ਹੋ ਗਿਆ ਸੀ। 26 January 1950 ਨੂੰ ਇਸਨੂੰ ਜਿਹੜਾ ਸੀਗਾ ਲਾਗੂ ਕੀਤਾ ਗਿਆ ਸੀਗਾ। ਹੁਣ ਅਗਰ ਭਾਰਤ ਦੇ ਸੰਵਿਧਾਨ ਦੀ ਅਸੀਂ ਪਰਿਭਾਸ਼ਾ ਲੈਣੀ ਹੋਵੇ, ਭਾਰਤ ਦਾ ਸੰਵਿਧਾਨ ਉਹ ਕਹਿੰਦਾ ਕੀ ਹੈ, ਮਤਲਬ ਸੁਪਰੀਮ ਲਾਅ ਆਫ ਲੈਂਡ, ਮਤਲਬ ਧਰਤੀ ਉੱਤੇ ਸਰਵੋੱਚ ਕਾਨੂੰਨ ਹੈ ਭਾਰਤ ਦਾ ਸੰਵਿਧਾਨ। ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਸਾਰੇ ਜਿਹੜੇ ਰਾਜਨੀਤਿਕ ਸਿਧਾਂਤ ਹੈ ਜਿਨ੍ਹਾਂ ਦੇ ਅਨੁਸਾਰ ਭਾਰਤ ਨੂੰ ਗਵਰਨ ਕੀਤਾ ਜਾਣਾ ਹੈ, ਜਿਹੜੇ ਸਟਰਕਚਰਸ ਹੈ, ਜਿਹੜੇ ਢਾਂਚੇ ਹੈ, ਜਿਹੜੀਆਂ ਵਿਧੀਆਂ ਹੈ, ਜਿਹੜੇ ਰਾਈਟਸ ਹੈ, ਜਿਹੜੇ ਡਾਇਰੈਕਟਿਵ ਪ੍ਰਿੰਸੀਪਲਸ ਆਫ ਸਟੇਟ ਪਾਲਿਸੀ ਹੈ, ਜਿਹੜੇ ਜੋ ਜੋ ਕੁਛ ਵੀ ਮਤਲਬ ਭਾਰਤ ਦੀ ਸੰਵਿਧਾਨਿਕ ਢਾਂਚੇ ਦੇ ਵਿੱਚ ਜਿਹਦੀ ਵਿਵਸਥਾ ਕੀਤੀ ਗਈ ਹੈ, ਉਹਦੇ ਚਰਚਾ ਜਿਹੜੀ ਹੈ ਸੰਵਿਧਾਨ ਜਿਹੜਾ ਕਰਦਾ ਹੈ। ਠੀਕ ਹੈ ਜੀ, 395 ਆਰਟੀਕਲਸ ਹੈਗੇ ਆ ਵੈਸੇ, ਮੋਸਟਲੀ ਕਿਤਾਬਾਂ ਦੇ ਵਿੱਚ 395, ਇੱਥੇ 444, ਇਸ ਕਰਕੇ ਅਮੈਂਡਮੈਂਟਸ ਪਾ ਕੇ ਲਗਭਗ ਭਾਰਤ ਦੇ ਸੰਵਿਧਾਨ ਦੇ ਵਿੱਚ ਇਸ ਵੇਲੇ ਜਿਹੜਾ ਹੈਗਾ 114 ਜਾਂ 15 ਦੇ ਕਰੀਬ ਅਮੈਂਡਮੈਂਟਸ ਹੋ ਚੁੱਕੀਆਂ, ਸੰਸ਼ੋਧਨ ਜਾਂ ਸੋਧਾਂ ਹੋ ਚੁੱਕੀਆਂ। ਸੋ ਜੇ ਆਪਾਂ ਉਹਨਾਂ ਨੂੰ 395 ਦੇ ਵਿੱਚ ਜਿਹੜਾ ਐਡ ਕਰ ਲਈਏ ਤਾਂ ਉਹ ਸੰਖਿਆ ਜਿਹੜੀ ਹੈ ਉਹ ਬਣ ਜਾਂਦੀ। ਠੀਕ ਹੈ ਜੀ, ਹੁਣ ਆਪਾਂ ਨੈਕਸਟ ਸਲਾਈਡ 'ਤੇ ਚੱਲਦੇ ਹਾਂ। ਹੁਣ ਜਿਹੜੀ ਪਹਿਲੀ ਵਿਸ਼ੇਸ਼ਤਾ ਹੈ ਭਾਰਤ ਦੇ ਸੰਵਿਧਾਨ ਦੀ, ਉਹ ਹੈ ਪ੍ਰਸਤਾਵਨਾ, ਭਾਰਤ ਦੇ ਸੰਵਿਧਾਨ ਦੀ ਪ੍ਰਸਤਾਵਨਾ। ਹੁਣ ਇਹਦੇ ਉੱਤੇ ਵੀ ਅਸੀਂ ਸੈਪਰੇਟ ਚੈਪਟਰ ਕਰਨਾ ਔਰ ਸੈਪਰੇਟ ਕੁਐਸਚਨ ਵੀ ਕਰਨਾ। ਹੁਣ ਇਟ ਇਜ਼ ਅ ਇੰਟਰੋਡਕਟਰੀ ਸਟੇਟਮੈਂਟ ਆਫ ਦੀ ਕੋਨਸਟੀਟਿਊਸ਼ਨ। ਹੁਣ ਜਦੋਂ
ਆਪਾਂ ਪੋਲੀਟੀਕਲ ਸਾਇੰਸ ਦੇ ਵਿੱਚ ਕੋਈ ਵੀ ਪ੍ਰਸ਼ਨ ਲਿਖਦੇ ਹਾਂ ਜਾਂ ਹੋਰ ਕਿਸੇ ਸਬਜੈਕਟ 'ਚ ਕੋਈ ਵੀ ਪ੍ਰਸ਼ਨ ਲਿਖਦੇ ਹਾਂ ਤਾਂ ਉਹਦੀ ਭੂਮਿਕਾ ਦੇ ਨਾਲ ਉਹ ਪ੍ਰਸ਼ਨ ਸ਼ੁਰੂ ਹੁੰਦਾ ਹੈ ਤਾਂ ਅੰਤ ਦੇ ਵਿੱਚ ਅਸੀਂ ਉਹਦਾ ਜਿਹੜਾ ਹੈ ਕਨਕਲੂਜਨ ਜਾਂ ਸਿੱਟਾ ਦਿੰਦੇ ਹਾਂ। ਸੋ ਇਸੇ ਤਰ੍ਹਾਂ ਜਿਹੜਾ ਭਾਰਤ ਦਾ ਸੰਵਿਧਾਨ ਹੈ ਉਹ ਇੱਕ ਜਿਹੜਾ ਪ੍ਰਸਤਾਵਨਾ ਦੇ ਨਾਲ ਸ਼ੁਰੂ ਹੁੰਦਾ ਹੈ। ਹੁਣ ਪ੍ਰਸਤਾਵਨਾ ਕੀ ਹੈ? ਪ੍ਰਸਤਾਵਨਾ ਇੱਕ ਭੂਮਿਕਾ ਯੁਕਤ ਮਤਲਬ ਸਟੇਟਮੈਂਟ ਹੈ ਆਫ ਦ ਕੋਨਸਟੀਟਿਊਸ਼ਨ। ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਜਿਹੜੇ ਸਾਡੇ ਸੰਵਿਧਾਨ ਨਿਰਮਾਤਾ ਸੀਗੇ ਉਹਨਾਂ ਨੇ ਜਿਹੜੇ ਸੁਪਨੇ ਸੰਜੋਏ ਸੀ, ਉਹਨਾਂ ਨੇ ਜਿਹੜੇ ਖੁਆਬ ਦੇਖੇ ਸੀ, ਉਹਨਾਂ ਨੇ ਜਿਹੜੇ ਜਿੱਦਾਂ ਦਾ ਉਹ ਭਾਰਤ ਬਣਾਉਣਾ ਚਾਹੁੰਦੇ ਸੀ ਉਹਦਾ ਪ੍ਰਤੀਬਿੰਬ ਸਾਨੂੰ ਜਿਹੜਾ ਹੈਗਾ ਭਾਰਤ ਦੇ ਸੰਵਿਧਾਨ ਦੀ ਪ੍ਰਸਤਾਵਨਾ ਦੇ ਵਿੱਚ ਵੇਖਣ ਨੂੰ ਮਿਲਦਾ। ਭਾਰਤ ਦੇ ਸੰਵਿਧਾਨ ਦੀ ਪ੍ਰਸਤਾਵਨਾ ਵਿੱਚੋਂ ਇਹ ਚੀਜ਼ ਜਿਹੜੀ ਹੈਗੀ ਹੈ ਸਾਨੂੰ ਵੇਖਣ ਨੂੰ ਮਿਲਦੀ ਹੈ। ਸੋ ਔਰ ਸੰਵਿਧਾਨ ਦੀ ਝਲਕ ਵੀ ਮਿਲਦੀ ਹੈ, ਠੀਕ ਹੈ ਜੀ। ਹੁਣ ਇੱਕ ਵਿਚਾਰਕ ਹੋਇਆ ਹੈ, ਉਹਨਾਂ ਨੇ ਕਿਹਾ ਹੈ ਕਿ ਪ੍ਰਸਤਾਵਨਾ ਇੱਕ ਇਹੋ ਜਿਹੀ ਚਾਬੀ ਹੈ ਜਿਹਦੇ ਨਾਲ ਸੰਵਿਧਾਨ ਖੁੱਲ੍ਹਦਾ ਹੈ ਜਾਂ ਜਿਹਦੇ ਨਾਲ ਸੰਵਿਧਾਨ ਹੋਂਦ ਵਿੱਚ ਆਉਂਦਾ ਹੈ ਜਾਂ ਜਿਹਦੇ ਨਾਲ ਸੰਵਿਧਾਨ ਦੇ ਉਦੇਸ਼ਾਂ ਦਾ ਪਤਾ ਲੱਗਦਾ ਹੈ, ਜਿਹਦੇ ਨਾਲ ਸੰਵਿਧਾਨ ਦੀਆਂ ਜਿਹੜੀਆਂ ਸੰਵਿਧਾਨਿਕ ਵਿਵਸਥਾਵਾਂ ਹੈਗੀਆਂ ਸਾਡੇ ਦੇਸ਼ ਦੇ ਵਿੱਚ ਉਹਦੇ ਬਾਰੇ ਜਿਹੜਾ ਚਾਨਣਾ ਜਿਹੜਾ ਹੈਗਾ ਉਹ ਪੈਂਦਾ, ਠੀਕ ਹੈ ਜੀ। ਸੋ ਮੇਨ ਫਿਲੋਸਫੀ ਜਿਹੜੀ ਹੈ ਕੋਨਸਟੀਟਿਊਸ਼ਨ ਦੀ ਉਹ ਪ੍ਰੀਐਂਬਲ ਜਿਹੜਾ ਦੱਸਦਾ, ਪਹਿਲਾ ਪੁਆਇੰਟ ਬਣਨਾ ਹੈ ਸੰਵਿਧਾਨ ਦੀ, ਭਾਰਤ ਦੇ ਸੰਵਿਧਾਨ ਦੀ ਪ੍ਰਸਤਾਵਨਾ। ਇਹ ਤੁਸੀਂ ਹੁਣ ਅਗਲੀ ਸਲਾਈਡ 'ਤੇ ਆਪਾਂ ਚੱਲਦੇ ਹਾਂ। ਹੁਣ ਭਾਰਤ ਦਾ ਜਿਹੜਾ ਸੰਵਿਧਾਨ ਹੈ ਉਹ ਕਿਹਨਾਂ ਸ਼ਬਦਾਂ, ਪ੍ਰਸਤਾਵਨਾ ਜਿਹੜੀ ਹੈ ਕਿਹਨਾਂ ਸ਼ਬਦਾਂ ਦੇ ਨਾਲ ਜਿਹੜੀ ਹੈਗੀ ਆ ਉਹ ਸ਼ੁਰੂ ਹੁੰਦੀ ਹੈ? ਇਹਦੇ ਵਿੱਚ ਲਿਖਿਆ ਕੋਨਸਟੀਟਿਊਸ਼ਨ ਆਫ ਇੰਡੀਆ ਦਾ ਪ੍ਰੀਐਂਬਲ, ਵੀ ਦਾ ਪੀਪਲ ਆਫ ਇੰਡੀਆ ਹੈਵਿੰਗ ਸੋਲਿਮਲੀ ਰਿਜ਼ੋਲਵ ਟੂ ਕੋਨਸਟੀਟਿਊਟ ਇੰਡੀਆ ਇਨ ਟੂ ਸੋਵਰਿਨ ਸੋਸ਼ਲਿਸਟ ਸੈਕੂਲਰ ਡੈਮੋਕਰੇਟਿਕ ਰਿਪਬਲਿਕ ਟੂ ਸਿਕਿਓਰ ਟੂ ਆਲ ਇਟਸ ਸਿਟੀਜ਼ਨਸ ਜਸਟਿਸ ਸੋਸ਼ੋ ਇਕਨੋਮਿਕ ਐਂਡ ਪੋਲੀਟੀਕਲ ਲਿਬਰਟੀ ਆਫ ਥਾਟ ਐਕਸਪ੍ਰੈਸ਼ਨ ਬਰੀਫ ਫੇਥ ਐਂਡ ਵਰਸ਼ਿਪ ਇਕੁਐਲਿਟੀ ਆਫ ਸਟੇਟਸ ਐਂਡ ਆਪਰਚੁਨਿਟੀ ਐਂਡ ਟੂ ਪ੍ਰਮੋਟ ਅਮੰਗ ਦੈਨ ਆਲ ਦੀ ਫਰਟਰਨਿਟੀ ਅਸ਼ੋਰਿੰਗ ਦੀ ਡਿਗਨਿਟੀ ਆਫ ਦੀ ਇੰਡੀਵਿਜੁਅਲ ਐਂਡ ਦ ਯੂਨਿਟੀ ਐਂਡ ਯੂਨਿਟ ਐਂਡ ਇੰਟੈਗਰਿਟੀ ਆਫ ਦੀ ਨੇਸ਼ਨ ਇਨ ਅਵਰ ਕੋਨਸਟੀਟੂਐਂਟ ਅਸੈਂਬਲੀ 26th ਡੇ ਆਫ ਨਵੰਬਰ 1949 to do hereby adopt enact give ourselves this thus the constitution, theek hai ji। main tuhanu pehle vi dassya 26 november 1949 nu assi adopt enact to give ourselves the constitution। assi bharat de log jadon bharat de da samvidhan baneya si us vele ਦੋ ਸ਼ਬਦ ਸੋਵਰਨ ਅਤੇ ਸੋਸ਼ਲਿਸਟ। ਸੋਵਰਨ ਨੂੰ ਅਸੀਂ ਕਹਿੰਦੇ ਹਾਂ ਪ੍ਰਭੂ ਸੱਤਾ ਸੰਪੰਨ, ਸੋਸ਼ਲਿਸਟ ਨੂੰ ਕਹਿੰਦੇ ਹਾਂ ਸਮਾਜਵਾਦੀ। ਇਹ ਜਿਹੜੇ ਦੋਨੋ ਸ਼ਬਦ ਸੀਗੇ ਮੂਲਭੂਤ ਪ੍ਰਸਤਾਵਨਾ ਦੇ ਵਿੱਚ ਸ਼ਾਮਿਲ ਨਹੀਂ ਸੀਗੇ। 1976 ਦੇ ਵਿੱਚ ਇੰਦਰਾ ਗਾਂਧੀ ਦੀ ਸਰਕਾਰ ਨੇ 42ਵਾਂ ਸੰਵਿਧਾਨਿਕ ਸੰਸ਼ੋਧਨ ਕੀਤਾ ਜਿਹਦੇ ਰਾਹੀਂ ਜਿਹੜਾ ਸੀਗਾ ਇਹਨਾਂ ਸ਼ਬਦਾਂ ਨੂੰ ਜਿਹੜਾ ਸੀਗਾ ਉਹ ਅੰਕਿਤ ਕੀਤਾ ਗਿਆ ਸੰਵਿਧਾਨ ਦੀ ਪ੍ਰਸਤਾਵਨਾ ਦੇ ਵਿੱਚ। ਸਮਝ ਗਏ ਗੱਲ, ਠੀਕ ਹੈ ਜੀ। ਹੁਣ ਅਗਲੀ ਸਲਾਈਡ 'ਤੇ ਚੱਲਦੇ, ਅਗਲੀ ਵਿਸ਼ੇਸ਼ਤਾਈਆਂ 'ਤੇ ਚੱਲਦੇ ਹਾਂ ਅਸੀਂ। ਇਹ ਸਾਡੇ ਆਹ ਜਿਹੜੀਆਂ ਦੋ ਪਿਕਚਰਸ ਹੈਗੀਆਂ ਇਸ ਚੀਜ਼ ਨੂੰ ਅੰਕਿਤ ਕਰ ਰਹੀਆਂ। ਇਹ ਪੰਡਿਤ ਜਵਾਹਰ ਲਾਲ ਨਹਿਰੂ ਨੇ, ਇਹ ਬਾਕੀ ਜਿਹੜੇ ਸੰਵਿਧਾਨ ਸਭਾ ਦੇ ਸਦੱਸਿਆ ਸੀਗੇ ਉਹ ਸੰਵਿਧਾਨ ਦੀ ਜਿਹੜੀ ਪਹਿਲੀ ਕਾਪੀ ਸੀਗੀ ਜਾਂ ਪ੍ਰਤੀਲਿਪੀ ਸੀਗੀ ਉਹਦੇ ਉੱਤੇ ਜਿਹੜਾ ਹੈ ਸਿਗਨੇਚਰ ਜਿਹੜਾ ਹੈ ਉਹ ਕਰਦੇ ਪਏ ਆ, ਸਾਈਨ ਜਿਹੜਾ ਹੈ ਕਰਦੇ ਪਏ, ਠੀਕ ਹੈ ਜੀ। ਸੇਲੀਐਂਟ ਫੀਚਰਸ ਆਫ ਕੋਨਸਟੀਟਿਊਸ਼ਨ, ਠੀਕ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਅਗਲੀ ਹੈਗੀ ਹੈ ਆਪ ਹੁਣ ਅੱਗ ਜਿਹੜੀ ਪਹਿਲੀ ਵਿਸ਼ੇਸ਼ਤਾ ਇਹ ਹੈਗੀ ਹੈ ਉਹ ਹੈਗੀ ਹੈ ਰਿਟਨ ਕੋਨਸਟੀਟਿਊਸ਼ਨ। ਦ ਕੋਨਸਟੀਟਿਊਸ਼ਨ ਆਫ ਇੰਡੀਆ ਇਜ਼ ਰਿਟਨ, ਇਟ ਵਾਜ ਪ੍ਰਪੇਅਰਡ ਬਾਏ ਕੋਨਸਟੀਟੂਐਂਟ ਅਸੈਂਬਲੀ, ਇਟ ਵਾਜ ਪ੍ਰਪੇਅਰਡ ਬਾਏ ਕੋਨਸਟੀਟੂਐਂਟ ਅਸੈਂਬਲੀ ਵਿਚ ਵਾਜ ਐਸਟੈਬਲਿਸ਼ ਫਾਰ ਦਾ ਪਰਪਸ ਇਨ 1946। There are two types of constitution in the world, most of them are written, but the first modern constitution is first modern written constitution was American constitution. British constitution is unwritten and consists of customs and conventions. Hun wo ki keh raha hai, a second point hai ga written constitution.
ਜਿਹੜੇ ਸਾਡਾ ਸੰਵਿਧਾਨ ਜਿਹੜਾ ਹੈਗਾ ਲਿਖਿਤ ਹੈ 1946 ਦੇ ਵਿੱਚ ਇਹਨੂੰ ਜਿਹੜਾ ਹੈ ਤਿਆਰ ਕਰ ਲਿਆ ਗਿਆ ਸੀ ਔਰ 26 ਜਨਵਰੀ 1950 ਨੂੰ ਇਹਨੂੰ ਜਿਹੜਾ ਸੀਗਾ ਲਾਗੂ ਕੀਤਾ ਗਿਆ। ਉਸ ਤੋਂ ਬਾਅਦ ਅਗਰ ਅਸੀਂ ਗੱਲ ਕਰੀਏ ਉਹ ਕਹਿੰਦਾ ਕਿ ਦੋ ਤਰ੍ਹਾਂ ਦੇ ਸੰਵਿਧਾਨ ਹੁੰਦੇ ਆ, ਇੱਕ ਹੁੰਦਾ ਲਿਖਿਤ ਇੱਕ ਹੁੰਦਾ ਅਲਿਖਿਤ। ਜਿਹੜਾ ਫਸਟ ਜਿਹੜਾ ਲਿਖਿਤ ਸੰਵਿਧਾਨ ਸੀਗਾ ਵਿਸ਼ਵ ਦੇ ਵਿੱਚ ਮਾਡਰਨ ਕੋਨਸਟੀਟਿਊਸ਼ਨ ਸੀਗਾ ਉਹ ਕਿਹੜਾ ਸੀਗਾ, ਉਹ ਅਮਰੀਕਾ ਦਾ ਕੋਨਸਟੀਟਿਊਸ਼ਨ ਸੀ ਔਰ ਅਮਰੀਕਾ ਦਾ ਜਿਹੜਾ ਕੋਨਸਟੀਟਿਊਸ਼ਨ ਹੈ ਸਭ ਨਾਲੋਂ ਛੋਟਾ ਸੰਵਿਧਾਨ ਹੈ ਪੂਰੇ ਵਿਸ਼ਵ ਦੇ ਵਿੱਚ, ਸਿਰਫ ਇਹਦੇ ਵਿੱਚ 7 ਧਾਰਾਵਾਂ ਹੈ। ਅਗਰ ਭਾਰਤ ਦੇ ਸੰਵਿਧਾਨ ਦੀ ਅਸੀਂ ਗੱਲ ਕਰੀਏ, ਤੁਲਨਾ ਕਰੀਏ ਇਹਦੇ ਨਾਲ, ਤਾਂ ਭਾਰਤ ਦੇ ਸੰਵਿਧਾਨ ਦੇ ਵਿੱਚ 395 ਧਾਰਾਵਾਂ, 12 ਅਨੁਸੂਚੀਆਂ ਅਤੇ ਲਗਭਗ 114 ਦੇ ਕਰੀਬ ਜਿਹੜੀਆਂ ਅਮੈਂਡਮੈਂਟਸ ਜਿਹੜੀਆਂ ਹੋ ਚੁੱਕੀਆਂ। ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਅਗਲੀ ਸਲਾਈਡ 'ਤੇ ਆਪਾਂ ਆ ਜਾਂਦੇ ਲੋਂਗੈਸਟ ਕੋਨਸਟੀਟਿਊਸ਼ਨ। ਜਿਹੜਾ ਭਾਰਤ ਦਾ ਸੰਵਿਧਾਨ ਹੈ ਉਹ ਲੋਂਗੈਸਟ ਜਿਹੜਾ ਹੈ ਕੋਨਸਟੀਟਿਊਸ਼ਨ ਹੈਗਾ ਹੈ। ਠੀਕ ਹੈ, ਮੈਂ ਪਹਿਲੇ ਦੱਸਦਾ, ਅਗਰ ਅਸੀਂ ਚਾਈਨਾ ਦੀ ਗੱਲ ਕਰੀਏ, ਇਹ ਤੁਸੀਂ ਸਾਰਾ ਕੁਛ ਲਿਖਣਾ ਹੈ ਜਦੋਂ ਪੁਆਇੰਟ ਨੂੰ ਐਕਸਪਲੇਨ ਕਰਨਾ ਹੈ ਉਹਦੇ ਵਿੱਚ ਤੁਸੀਂ ਜਿਹੜਾ ਹੈਗਾ ਇਹ ਸਾਰਾ ਕੁਛ ਲਿਖਣਾ। ਜਿਹੜਾ ਚਾਈਨਾ ਦਾ ਕੋਨਸਟੀਟਿਊਸ਼ਨ ਹੈਗਾ ਉਹਦੇ ਵਿੱਚ 138 ਜਿਹੜੇ ਹੈ ਧਾਰਾਵਾਂ, ਜਿਹੜਾ ਜਪਾਨ ਦਾ ਕੋਨਸਟੀਟਿਊਸ਼ਨ ਹੈ ਉਹਦੇ ਵਿੱਚ 103 ਜਿਹੜੀਆਂ ਧਾਰਾਵਾਂ ਹੈਗੀਆਂ, ਔਰ ਕੈਨੇਡੀਅਨ ਜਿਹੜਾ ਕੋਨਸਟੀਟਿਊਸ਼ਨ ਹੈ ਉਹਦੇ ਵਿੱਚ 100 ਜਿਹੜੀਆਂ 7 ਧਾਰਾਵਾਂ। ਉਸ ਤੋਂ ਬਾਅਦ ਅਗਲਾ ਜਿਹੜਾ ਪੁਆਇੰਟ ਬਣਦਾ ਹੈ, ਥਰਡ ਪੁਆਇੰਟ ਜਿਹੜਾ ਬਣਦਾ ਹੈ, ਲਚਕੀਲਾ ਅਤੇ ਕਠੋਰ ਅਤੇ ਲਚਕੀਲਾ ਸੰਵਿਧਾਨ, ਅ ਰਿਜਿਡ ਯੈਟ ਅ ਫਲੈਕਸੀਬਲ ਕੋਨਸਟੀਟਿਊਸ਼ਨ। ਵੈਦਰ ਕੋਨਸਟੀਟਿਊਸ਼ਨ ਇਜ਼ ਰਿਜਿਡ ਔਰ ਫਲੈਕਸੀਬਲ ਡਿਪੈਂਡਸ ਅਪੋਨ ਦੀ ਨੇਚਰ ਆਫ ਅਮੈਂਡਮੈਂਟਸ। ਹੁਣ ਤੁਹਾਨੂੰ ਕਿਸ ਨੂੰ ਪਤਾ ਹੈ ਕਿ ਕਠੋਰ ਸੰਵਿਧਾਨ ਕੀ ਹੁੰਦਾ? ਕਠੋਰ ਸੰਵਿਧਾਨ ਉਹ ਸੰਵਿਧਾਨ ਹੁੰਦਾ ਹੈ ਜਿਹਦੇ ਵਿੱਚ ਸੋਧ ਕਰਨ ਦੀ ਜਿਹੜੀ ਪ੍ਰਕਿਰਿਆ ਹੁੰਦੀ ਹੈ ਉਹ ਬਹੁਤ ਜ਼ਿਆਦਾ ਜਟਿਲ ਹੁੰਦੀ ਹੈ। ਜਿੱਦਾਂ ਅਗਰ ਅਸੀਂ ਅਮੈਰੀਕਾ ਦੇ ਕੋਨਸਟੀਟਿਊਸ਼ਨ ਦੀ ਗੱਲ ਕਰੀਏ ਤਾਂ ਉਹ ਅਮੈਰੀਕਾ ਦਾ ਜਿਹੜਾ ਕੋਨਸਟੀਟਿਊਸ਼ਨ ਹੈਗਾ ਉਹ ਇੱਕ ਜਿਹੜਾ ਹੈਗਾ ਆਪਣੇ ਜਟਿਲ ਸੰਵਿਧਾਨ ਹੈ, ਰਿਜਿਡ ਹੈ, ਮਤਲਬ ਉਹਦੇ ਵਿੱਚ ਅਮੈਂਡਮੈਂਟ ਕਰਨੀ ਜਿਹੜੀ ਹੈ ਬਹੁਤ ਜ਼ਿਆਦਾ ਮੁਸ਼ਕਿਲ ਹੈ। ਤਾਂ ਹੀ ਤੱਕ ਹਾਲੇ ਤੱਕ 1787 ਦੇ ਵਿੱਚ ਅਮੈਰੀਕਾ ਦਾ ਕੋਨਸਟੀਟਿਊਸ਼ਨ ਬਣਿਆ ਸੀਗਾ, 1787 ਤੋਂ ਲੈ ਕੇ 2021 ਤੱਕ ਸਿਰਫ ਅਮੈਰੀਕਾ ਦੇ ਸੰਵਿਧਾਨ ਦੇ ਵਿੱਚ 27 ਸੋਧਾਂ ਹੋਈਆਂ, 27 ਸੰਸ਼ੋਧਨ ਜਿਹੜੇ ਹੈ ਇਹਦੇ ਵਿੱਚ ਜਿਹੜੇ ਹੈ ਉਹ ਕੀਤੇ ਗਏ। ਜਦਕਿ ਅਗਰ ਭਾਰਤ ਦੇ ਸੰਵਿਧਾਨ ਦੀ ਗੱਲ ਕਰੀਏ ਤਾਂ ਭਾਰਤ ਦੇ ਸੰਵਿਧਾਨ ਦੇ ਵਿੱਚ ਪਿਛਲੇ 70-72 ਸਾਲਾਂ ਦੇ ਵਿੱਚ ਜਿਹੜਾ ਹੈ ਲਗਭਗ ਜਿਹੜਾ ਹੈ 115 ਤੋਂ 125 ਦੇ ਵਿੱਚ ਜਿਹੜੀਆਂ ਸੋਧਾਂ ਹੋ ਚੁੱਕੀਆਂ। ਸੋ ਜਿਹੜੀ ਭਾਰਤ ਦਾ ਸੰਵਿਧਾਨ ਮਿਕਸ ਹੈ, ਨਾ ਜ਼ਿਆਦਾ ਕਠੋਰ ਹੈ ਨਾ ਜ਼ਿਆਦਾ ਲਚਕੀਲਾ ਹੈ, ਪਰ ਸਮੇਂ ਅਤੇ ਪਰਿਸਥਿਤੀਆਂ ਅਨੁਸਾਰ ਜਦੋਂ ਸਾਡੇ ਜਿਹੜੇ ਕਾਨੂੰਨ ਵਕਤਾ ਹੈਗੇ ਆ ਜਾਂ ਜਿਹੜੇ ਸਾਡੇ ਸ਼ਾਸਕ ਨੇ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਸੰਵਿਧਾਨ ਦੇ ਵਿੱਚ ਕਿਸੇ ਬਦਲਾਵ ਦੀ ਲੋੜ ਹੈ ਤਾਂ ਉਹ ਫਿਰ ਜਿਹੜਾ ਸੰਵਿਧਾਨਿਕ ਸੋਧ ਰਾਹੀਂ ਜਿਹੜਾ ਹੈ ਉਸਨੂੰ ਜਿਹੜਾ ਹੈ ਅਮੈਂਡਮੈਂਟ ਕੀਤਾ। 8 ਧਾਰਾ 368 ਦੇ ਅਧੀਨ ਜਿਹੜਾ ਸੰਸਦ ਹੈ ਉਹਨੂੰ ਇਹ ਅਧਿਕਾਰ ਦਿੱਤਾ ਗਿਆ ਹੈ ਕਿ ਉਹ ਉਹਦੇ ਵਿੱਚ ਜਿਹੜੀ ਹੈ ਸੋਧ ਕੋਨਸਟੀਟਿਊਸ਼ਨ ਦੇ ਵਿੱਚ ਸੋਧ ਕਰ। ਨੈਕਸਟ ਸਲਾਈਡ 'ਤੇ ਜਾ ਰਿਹਾ ਮੈਂ ਹੁਣ। ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਜਿਹੜਾ ਪੁਆਇੰਟ ਬਣਦਾ ਹੈ ਫੰਡਾਮੈਂਟਲ ਰਾਈਟਸ। ਦੀ ਕੋਨਸਟੀਟਿਊਸ਼ਨ ਆਫ ਇੰਡੀਆ ਗਰੰਟੀਡ 6 ਫੰਡਾਮੈਂਟਲ ਰਾਈਟਸ, ਰਾਈਟ ਟੂ ਇਕੁਐਲਿਟੀ, ਰਾਈਟ ਟੂ ਫਰੀਡਮ, ਰਾਈਟ ਅਗੇਂਸਟ ਐਕਸਪਲੋਇਟੇਸ਼ਨ, ਰਾਈਟ ਟੂ ਫਰੀਡਮ ਆਫ ਰਿਲੀਜਨ, ਕਲਚਰਲ ਐਂਡ ਐਜੂਕੇਸ਼ਨਲ ਰਾਈਟਸ, ਰਾਈਟ ਟੂ ਕੋਨਸਟੀਟਿਊਸ਼ਨਲ ਰੈਮਡੀਜ਼। ਠੀਕ ਹੈ ਜੀ। ਹੁਣ ਜਦੋਂ ਸੰਵਿਧਾਨ ਬਣਿਆ ਸੀਗਾ ਉਸ ਵੇਲੇ ਭਾਰਤ ਦੇ ਸੰਵਿਧਾਨ ਦੇ ਵਿੱਚ 7 ਜਿਹੜੇ ਮੌਲਿਕ ਅਧਿਕਾਰ ਸੀਗੇ, ਪਰ ਜਿਹੜਾ ਰਾਈਟ ਟੂ ਪ੍ਰੋਪਰਟੀ ਹੈ ਉਹਨੂੰ 1978 ਦੇ ਵਿੱਚ ਜਿਹੜਾ ਸੀਗਾ ਇੱਕ ਕਾਨੂੰਨੀ ਅਧਿਕਾਰ ਬਣਾ ਦਿੱਤਾ ਗਿਆ, ਕਿਉਂਕਿ ਇਸ ਕਰਕੇ ਜਿਹੜਾ ਹੈ ਸਮਾਜ ਦੇ ਵਿੱਚ, ਭਾਰਤੀ ਸਮਾਜ ਦੇ ਵਿੱਚ ਕਾਫੀ ਝਗੜੇ ਜਿਹੜੇ ਹੈ ਪੈਦਾ ਹੋ ਰਹੇ ਸੀ। ਸੋ ਭਾਰਤ ਦੇ ਨਾਗਰਿਕਾਂ ਨੂੰ ਸਮਾਨਤਾ ਦਾ ਅਧਿਕਾਰ ਦਿੱਤਾ ਗਿਆ, ਫਿਰ ਭਾਰਤ ਦੇ ਨਾਗਰਿਕਾਂ ਨੂੰ ਸੁਤੰਤਰਤਾ ਦਾ ਅਧਿਕਾਰ ਦਿੱਤਾ ਗਿਆ, ਫਿਰ ਭਾਰਤ ਦੇ ਨਾਗਰਿਕਾਂ ਨੂੰ ਸ਼ੋਸ਼ਣ ਦੇ ਵਿਰੁੱਧ ਅਧਿਕਾਰ ਦਿੱਤੇ ਗਏ ਹੈ, ਫਿਰ ਭਾਰਤ ਦੇ ਨਾਗਰਿਕਾਂ ਨੂੰ ਜਿਹੜਾ ਹੈ ਸੱਭਿਆਚਾਰਕ ਅਤੇ ਸ਼ਿਕਸ਼ਕ ਜਿਹੜੇ ਅਧਿਕਾਰ ਜਿਹੜੇ ਹੈ ਉਹ ਦਿੱਤੇ ਗਏ ਹੈ, ਫਿਰ ਭਾਰਤ ਦੇ ਨਾਗਰਿਕਾਂ ਨੂੰ ਜਿਹੜਾ ਹੈ ਸੰਵਿਧਾਨਿਕ ਉਪਾਇਆਂ ਦਾ ਅਧਿਕਾਰ ਦਿੱਤਾ ਗਿਆ, ਜਿਹਦੇ ਵਿੱਚ ਜਿਹੜੇ ਭਾਰਤ ਦੇ ਨਾਗਰਿਕਾਂ ਦੇ ਮੌਲਿਕ ਅਧਿਕਾਰ ਹੈ ਉਹਨਾਂ ਨੂੰ ਜਿਹੜਾ ਹੈਗਾ ਤੁਸੀਂ ਕਹਿ ਲਓ ਉਹਨਾਂ ਦੀ ਰੱਖਿਆ ਵਾਸਤੇ ਜਿਹੜਾ ਇਹ ਵਿਵਸਥਾ ਜਿਹੜੀ ਹੈ ਸਾਰੀ ਕੀਤੀ ਗਈ। ਨੈਕਸਟ ਸਲਾਈਡ। ਹਾਂਜੀ, ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਅਗਲਾ ਜਿਹੜਾ ਪੁਆਇੰਟ ਹੈ। ਦ ਕੋਨਸਟੀਟਿਊਸ਼ਨ ਅਨਿਊਮਰੇਟਸ ਸੈਵਰਲ ਡਾਇਰੈਕਟਿਵ ਪ੍ਰਿੰਸੀਪਲਸ ਆਫ ਦ ਸਟੇਟਸ ਆਰ ਅਟੈਂਡਿਡ ਟੂ ਬੀ ਇੰਪਲੀਮੈਂਟਡ ਬਾਈ ਸੈਂਟਰ ਐਂਡ ਸਟੇਟ ਗਵਰਨਮੈਂਟਸ ਇਨ ਡਿਊ ਕੋਰਸ। ਦੇ ਆਰ ਏਮਡ ਫੋਰ ਐਟ ਦੀ ਪ੍ਰਮੋਸ਼ਨ ਆਫ ਮਟੀਰੀਅਲ ਐਂਡ ਮੋਰਲ ਵੈਲ ਬੀਇੰਗ ਆਫ ਦੀ ਪੀਪਲ ਟੂ ਟ੍ਰਾਂਸਫਾਰਮ ਇੰਡੀਆ ਇਨ ਟੂ ਵੈਲਫੇਅਰ ਸਟੇਟ। ਸਮ ਆਫ ਡਾਇਰੈਕਟਿਵ ਪ੍ਰਿੰਸੀਪਲਸ ਆਰ ਦੇਰ ਸ਼ੁੱਡ ਬੀ ਕੋਨਸਨਟ੍ਰੇਸ਼ਨ ਆਫ ਵੈਲਥ ਐਂਡ ਮੀਨਸ ਆਫ ਪ੍ਰੋਡਕਸ਼ਨ ਟੂ। ਹੁਣ
ਭਾਰਤ ਦਾ ਜੇ ਸੰਵਿਧਾਨ ਦੀ ਗੱਲ ਕਰੀਏ ਇਹਦੇ ਵਿੱਚ ਮੌਲਿਕ ਅਧਿਕਾਰਾਂ ਦੀ ਤਾਂ ਵਿਵਸਥਾ ਹੈਗੀ ਹੈ, ਪਰ ਮੌਲਿਕ ਅਧਿਕਾਰਾਂ ਦੇ ਵਿੱਚ ਆਰਥਿਕ ਅਤੇ ਸਮਾਜਿਕ ਅਧਿਕਾਰ ਨਹੀਂ ਦਿੱਤੇ ਗਏ। ਜਦ ਤੱਕ ਰਾਜਨੀਤਿਕ ਅਧਿਕਾਰਾਂ ਦੇ ਨਾਲ ਨਾਲ ਆਰਥਿਕ ਅਤੇ ਸਮਾਜਿਕ ਅਧਿਕਾਰ ਨਹੀਂ ਹੋਣਗੇ, ਤਦ ਤੱਕ ਭਾਰਤ ਦੇ ਵਿੱਚ ਸੱਚੇ ਲੋਕਤੰਤਰ ਦੀ ਜਿਹੜੀ ਹੈ ਸਥਾਪਨਾ ਜਿਹੜੀ ਆ ਉਹ ਨਹੀਂ ਹੋ ਸਕਦੀ। ਸੋ ਇਸ ਉਦੇਸ਼ ਦੀ ਪੂਰਤੀ ਕਰਨ ਵਾਸਤੇ ਸਾਡੇ ਸੰਵਿਧਾਨ ਨਿਰਮਾਤਾਵਾਂ ਨੇ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦੀ ਜਿਹੜੀ ਹੈਗੀ ਹੈ ਉਹ ਵਿਵਸਥਾ ਜਿਹੜੀ ਹੈ ਉਹ ਕੀਤੀ ਹੈ। ਸੋ ਹੁਣ ਡਾਇਰੈਕਟਿਵ ਪ੍ਰਿੰਸੀਪਲ ਕੀ ਇਹੋ ਜਿਹੇ ਨਿਰਦੇਸ਼ ਹੈ ਸੰਵਿਧਾਨ ਨਿਰਮਾਤਾਵਾਂ ਦੁਆਰਾ, ਹੁਣ ਇਹਦੇ ਉੱਤੇ ਕਾਨੂੰਨ ਬਣਾ ਕੇ ਇਹਨਾਂ ਨੂੰ ਸੰਵਿਧਾਨ ਦੇ ਕਿਸੇ ਵੀ ਭਾਗ ਦੇ ਵਿੱਚ ਇਹਨਾਂ ਨੂੰ ਸ਼ਾਮਿਲ ਕੀਤਾ ਜਾ ਸਕਦਾ ਹੈ। ਹੁਣ ਕਈ ਜਿਹੜੇ ਡਾਇਰੈਕਟਿਵ ਪ੍ਰਿੰਸੀਪਲਸ ਹੈ ਉਹਨਾਂ ਨੂੰ ਲਾਗੂ ਕਰ ਦਿੱਤਾ ਗਿਆ ਔਰ ਕਈਆਂ ਨੂੰ ਲਾਗੂ ਕਰਨਾ ਹਾਲੇ ਜਿਹੜਾ ਹੈਗਾ ਉਹ ਬਾਕੀ ਹੈ। ਠੀਕ ਹੈ ਜੀ। ਫਿਰ ਦੇਰ ਸ਼ੁੱਡ ਬੀ ਇਕੁਅਲ ਵਰਕ ਫੋਰ ਇਕੁਅਲ ਪੇ ਫੋਰ ਬੋਥ ਬੋਥ ਐਂਡ ਮੈਨ। ਜਦੋਂ ਇਕਨੋਮਿਕ ਰਾਈਟਸ ਦੀ ਅਗਰ ਗੱਲ ਕਰੀਏ ਕਿ ਵਿਅਕਤੀ ਜਿੰਨਾ ਕੰਮ ਕਰਦਾ ਹੈ ਉਹਨੂੰ ਭਾਵੇਂ ਉਹ ਮਰਦ ਹੈ ਭਾਵੇਂ ਉਹ ਔਰਤ ਹੈ ਉਹਨੂੰ ਉਹਨੇ ਜਿਹੜਾ ਹੈਗਾ ਉਹ ਮਿਲਣੇ ਚਾਹੀਦੇ, ਅਧਿਕਾਰ ਮਿਲਣੇ ਚਾਹੀਦੇ। ਠੀਕ ਹੈ ਜੀ। ਫਿਰ ਵਰਕਰ ਸ਼ੁੱਡ ਬੀ ਪੇਡ ਐਡੂਕੁਏਟ ਵੇਜਸ। ਠੀਕ ਹੈ ਜੀ। ਇਹ ਸਾਰਾ ਜਿਹੜਾ ਹੈ ਇਹ ਵਿਵਸਥਾ ਜਿਹੜੀ ਹੈ ਕਰ ਦਿੱਤੀ ਗਈ ਹੈ। ਹੁਣ ਮੈਂ ਨੈਕਸਟ ਸਲਾਈਡ ਤੇ ਚੱਲਣ ਲੱਗਿਆ। ਵੀਕਰ ਸੈਕਸ਼ਨਸ ਆਫ ਪੀਪਲ ਸ਼ਡਿਊਲ ਕਾਸਟ ਐਂਡ ਸ਼ਡਿਊਲ ਟ੍ਰਾਈਬ ਪੀਪਲ ਸ਼ੁੱਡ ਬੀ ਗਿਵਨ ਸਪੈਸ਼ਲ ਕੇਅਰ। ਠੀਕ ਹੈ ਜੀ। ਉਸ ਤੋਂ ਬਾਅਦ ਦ ਸਟੇਟ ਸ਼ੁੱਡ ਪ੍ਰਮੋਟ ਟੂ ਰਿਸਪੈਕਟ ਫੋਰ ਇੰਟਰਨੈਸ਼ਨਲ ਲਾਅ ਐਂਡ ਇੰਟਰਨੈਸ਼ਨਲ ਪੀਸ। ਠੀਕ ਹੈ ਜੀ। ਇਹ ਵੀ ਇੱਕ ਡਾਇਰੈਕਟਿਵ ਪ੍ਰਿੰਸੀਪਲਸ ਹੈਗੇ। ਫਿਰ ਮੌਲਿਕ ਕਰਤੱਵ ਅਗਲਾ ਪੁਆਇੰਟ ਹੈਗਾ। ਅਨਦਰ ਸੇਲੀਐਂਟ ਫੀਚਰ ਆਫ ਇੰਡੀਅਨ ਕੋਨਸਟੀਟਿਊਸ਼ਨ ਇਜ਼ ਦ ਇਨਕਾਰਪੋਰੇਸ਼ਨ ਆਫ ਫੰਡਾਮੈਂਟਲ ਡਿਊਟੀਜ਼ ਆਫ ਦ ਸਿਟੀਜ਼ਨ। ਦ 42nd ਅਮੈਂਡਮੈਂਟ ਆਫ ਦ ਕੋਨਸਟੀਟਿਊਸ਼ਨ ਅਮੈਂਡਮੈਂਟ ਆਫ 1976 ਐਡਿਡ 51A। ਇਹ ਪਹਿਲੇ ਨਹੀਂ ਸੀਗੇ ਜਦੋਂ ਮੂਲਭੂਤ ਸੰਵਿਧਾਨ ਦੇ ਵਿੱਚ ਇਹ ਨਹੀਂ ਸੀਗੇ। 1976 ਦੇ ਵਿੱਚ 42ਵੀਂ ਸੋਧ ਜਦੋਂ ਹੋਈ ਉਹਦੇ ਰਾਹੀਂ 51A ਦੇ ਵਿੱਚ ਮਤਲਬ ਧਾਰਾ 51 ਦੇ ਵਿੱਚ ਇੱਕ ਸੋਧ ਕੀਤੀ ਗਈ ਔਰ ਉਹਦੇ ਰਾਹੀਂ ਜਿਹੜੀਆਂ ਫੰਡਾਮੈਂਟਲ ਡਿਊਟੀ ਸੀਗੀਆਂ ਉਹਨੂੰ ਭਾਰਤ ਦੇ ਸੰਵਿਧਾਨ ਦੇ ਵਿੱਚ ਸ਼ਾਮਿਲ ਜਿਹੜਾ ਉਹ ਕੀਤਾ ਗਿਆ। ਇਹਦੇ ਵਿੱਚ ਜਿਹੜਾ ਪਹਿਲਾ ਪੁਆਇੰਟ ਹੈਗਾ ਟੂ ਅਬਾਈਡ ਬਾਈ ਦਾ ਕੋਨਸਟੀਟਿਊਸ਼ਨ ਐਂਡ ਰਿਸਪੈਕਟ ਆਫ ਆਈਡੀਅਲਸ ਇੰਸਟੀਟਿਊਸ਼ਨ ਨੈਸ਼ਨਲ ਫਲੈਗ ਐਂਡ ਨੈਸ਼ਨਲ ਐਂਥਮ। ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਹੈਗਾ ਟੂ ਚੈਰਿਸ਼ ਐਂਡ ਫੋਲੋ ਦਾ ਨੋਬਲ ਆਈਡੀਆਜ਼ ਵਿਚ ਇੰਸਪਾਇਰਡ ਅਵਰ ਨੈਸ਼ਨਲ ਸਟਰਗਲ ਫੋਰ ਫਰੀਡਮ। ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਜਿਹੜੀ ਮੌਲਿਕ ਕਰਤੱਵ ਹੈਗਾ ਅਪਹੋਲਡ ਐਂਡ ਪ੍ਰੋਟੈਕਟ ਸਵਰੈਨਿਟੀ ਐਂਡ ਯੂਨਿਟੀ ਐਂਡ ਇੰਟੈਗਰਿਟੀ ਆਫ ਇੰਡੀਆ। ਭਾਰਤ ਦੇ ਪ੍ਰਭੂਸੱਤਾ ਏਕਤਾ ਅਤੇ ਅਖੰਡਤਾ ਨੂੰ ਜਿਹੜਾ ਹੈਗਾ ਉਹ ਬਣਾਏ ਰੱਖਣਾ। ਉਸ ਤੋਂ ਬਾਅਦ ਅਗਲਾ ਜਿਹੜਾ ਹੈਗਾ ਡਿਫੈਂਡ ਅਵਰ ਕੰਟਰੀ ਐਂਡ ਰੈਂਡਰ ਨੈਸ਼ਨਲ ਸਰਵਿਸ ਮੈਨ ਕਾਲਡ ਅਪੋਨ ਟੂ ਡੂ ਸੋ। ਦੇਸ਼ ਨੂੰ ਜ਼ਰੂਰਤ ਪੈਣ ਉੱਤੇ ਲੜਾਈ ਦੀ ਸਥਿਤੀ ਦੇ ਵਿੱਚ ਦੇਸ਼ ਸੇਵਾ ਦੀ ਭਾਵਨਾ ਰੱਖਣਾ ਜਿਹੜਾ ਹੈ ਹਰ ਜਿਹੜਾ ਨਾਗਰਿਕ ਹੈ ਉਹਦਾ ਕਰਤੱਵ ਹੈ। ਔਰ ਅਗਰ ਦੇਸ਼ ਨੂੰ ਤੁਹਾਡੀ ਲੋੜ ਹੈ ਇਹੋ ਜਿਹੀ ਤਾਂ ਤੁਹਾਨੂੰ ਜਿਹੜਾ ਹਮੇਸ਼ਾ ਜਿਹੜਾ ਉਸ ਵਾਸਤੇ ਜਿਹੜਾ ਹੈਗਾ ਤਿਆਰ ਰੱਖਣਾ ਚਾਹੀਦਾ। ਇਹ ਵੀ ਸਾਡਾ ਇੱਕ ਮੌਲਿਕ ਕਰਤੱਵ ਹੈ ਜਿਹੜਾ ਹੈਗਾ ਉਹ ਹੈਗਾ। ਨੈਕਸਟ ਹੈ ਟੂ ਪ੍ਰਮੋਟ ਹਾਰਮਨੀ ਐਂਡ ਸਪਿਰਿਟ ਆਫ ਕਾਮਨ ਬ੍ਰਦਰਹੁੱਡ ਅਮੰਗਸਟ ਦੀ ਪੀਪਲ ਆਫ ਇੰਡੀਆ ਟ੍ਰਾਂਜੈਕਟਿੰਗ ਦੀ ਰਿਲੀਜੀਅਸ ਲਿੰਗਵਿਸਟਿਕ ਐਂਡ ਰੀਜਨਲ ਐਂਡ ਸੈਕਸ਼ਨਲ ਡਾਇਵਰਸਿਟੀਜ਼ ਟੂ ਰਨਾਊਂਸ ਪ੍ਰੈਕਟਿਸਿਜ਼ ਐਂਡ ਡੈਰੋਗੇਟਰੀ ਟੂ ਡਿਗਨਿਟੀ ਆਫ ਵਿਮੈਨ। ਠੀਕ ਹੈ ਜੀ। ਇਹ ਵੀ ਇੱਕ ਜਿਹੜਾ ਹੈ ਮਤਲਬ ਜਿਹੜਾ ਭਰਾਤਰੀ ਭਾਵ ਉਹਨੂੰ ਵਧਾਉਣਾ, ਜਿਹੜੀਆਂ ਰਿਲੀਜੀਅਸ ਇਨਫਿਨਿਟੀਜ਼ ਹੈਗੀਆਂ ਜਾਂ ਲਿੰਗਵਿਸਟਿਕ ਇਨਫਿਨਿਟੀਜ਼ ਹੈਗੀਆਂ ਜਾਂ ਰੀਜਨਲ ਇਨਫਿਨਿਟੀਜ਼ ਹੈਗੀਆਂ ਜਾਂ ਸੈਕਸ਼ਨਲ ਜਿਹੜੀਆਂ ਭੇਦਭਾਵ ਹੈਗੇ ਆ ਉਹਨਾਂ ਤੋਂ ਉੱਪਰ ਉੱਠ ਕੇ ਜਿਹੜਾ ਹੈਗਾ ਇੱਕ ਜਿਹੜਾ ਸੱਭਿਅ ਸਮਾਜ ਦਾ ਜਿਹੜਾ ਹੈਗਾ ਨਿਰਮਾਣ ਕਰਨਾ ਔਰ ਸਾਰੇ ਜਿਹੜੇ ਡਿਫਰੈਂਸਿਸ ਹੈ ਮਤਲਬ ਉਹਨੂੰ ਦਰਕਿਨਾਰ ਕਰਦਿਆਂ ਹੋਇਆਂ ਜਿਹੜਾ ਸਾਰਾ ਕੰਮ ਜਿਹੜਾ ਹੈਗਾ ਉਹ to value and preserve the rich heritage of our composite culture. ਠੀਕ ਹੈ ਜੀ। ਪ੍ਰਿਜ਼ਰਵ ਦੀ ਰਿਚ ਹੈਰੀਟੇਜ ਔਫ ਮਤਲਬ ਜਿਹੜਾ ਸਾਡਾ ਤੁਸੀਂ ਕਹਿ ਲਓ ਸੱਭਿਅਤਾ ਹੈ ਜਾਂ ਇਤਿਹਾਸ ਹੈ ਜਾਂ ਜਿਹੜਾ ਸਾਡਾ ਸੱਭਿਆਚਾਰ ਹੈ ਉਹ ਜਿਹੜੀਆਂ ਸਾਡੀਆਂ ਕਲਚਰਲ ਵੈਲਿਊਜ਼ ਹੈ ਉਹਨੂੰ ਮੇਨਟੇਨ ਕਰਨਾ ਵੀ ਸਾਡਾ ਜਿਹੜਾ ਪ੍ਰਮੁੱਖ ਜਿਹੜਾ ਏਮ ਜਿਹੜਾ ਹੈਗਾ ਉਹ ਹੋਣਾ ਚਾਹੀਦਾ। ਫਿਰ ਟੂ ਪ੍ਰੋਟੈਕਟ ਐਂਡ ਇੰਪਰੂਵ ਨੈਚੁਰਲ ਇਨਵਾਇਰਮੈਂਟ ਇੰਕਲੂਡਿੰਗ ਫੋਰੈਸਟ ਲੇਕਸ ਰਿਵਰਸ ਵਾਈਲਡ ਲਾਈਫ ਐਂਡ ਟੂ ਹੈਵ ਅ ਕੰਪੈਸ਼ਨ ਫਰੋਮ ਲਿਵਿੰਗ ਕ੍ਰੀਚਰਸ। ਜਿਹੜਾ ਸਾਡਾ ਜੰਗਲੀ ਜੀਵਨ ਹੈ ਜੰਗਲੀ ਜੀਵ ਜੰਤੂ ਹੈਗੇ ਆ ਉਹਨਾਂ ਦੀ ਪ੍ਰੋਟੈਕਸ਼ਨ ਜੰਗਲਾਂ ਦੀ ਪ੍ਰੋਟੈਕਸ਼ਨ ਜਿਹੜੇ ਸਾਡੇ ਮਤਲਬ ਜੰਗਲ ਨੇ ਜਿਹੜੇ ਸਾਡੇ ਫੋਰੈਸਟ ਨੇ
ਜਿਹੜੇ ਸਾਡੇ ਰਿਵਰਸ ਨੇ, ਜਿਹੜੀ ਸਾਡੀ ਵਾਈਲਡ ਲਾਈਫ ਹੈ, ਜਿਹੜਾ ਸਾਡਾ ਕੰਪੈਸ਼ਨ ਫੋਰ ਲਿਵਿੰਗ ਕ੍ਰੀਚਰਸ, ਉਹ ਸਾਰਾ ਜਿਹੜਾ ਇਹ ਵੀ ਸਾਡੀ ਇੱਕ ਫੰਡਾਮੈਂਟਲ ਜਿਹੜੀ ਹੈ ਡਿਊਟੀ ਹੈਗੀ ਹੈ। ਫਿਰ ਟੂ ਡਿਵੈਲਪ ਸਾਇੰਟੀਫਿਕ ਟੈਂਪਰ, ਹਿਊਮਨਿਜ਼ਮ ਐਂਡ ਸਪਿਰਿਟ ਆਫ ਇਨਕੁਆਇਰੀ ਐਂਡ ਰਿਫੋਰਮ। ਟੂ ਡਿਵੈਲਪ ਸਾਇੰਟੀਫਿਕ ਟੈਂਪਰ, ਹਿਊਮਨਿਜ਼ਮ ਐਂਡ ਸਪਿਰਿਟ ਆਫ ਇਨਕੁਆਇਰੀ ਐਂਡ ਰਿਫੋਰਮ, ਠੀਕ ਹੈ ਜੀ, ਇਹਨੂੰ ਵੀ ਅਸੀਂ ਵਾਧਾ ਬੜਾਵਾ ਦੇਣਾ। ਫਿਰ ਟੂ ਸੇਫਗਾਰਡ ਪਬਲਿਕ ਪ੍ਰੋਪਰਟੀ ਐਂਡ ਅਬਜ਼ਰਵ ਵਾਇਲੈਂਸ, ਠੀਕ ਹੈ ਜੀ, ਪਬਲਿਕ ਪ੍ਰੋਪਰਟੀ ਅਤੇ ਨੂੰ ਬਚਾਉਣਾ, ਸੇਫਗਾਰਡ ਕਰਨਾ, ਮਤਲਬ ਪਬਲਿਕ ਪ੍ਰੋਪਰਟੀ ਨੂੰ ਨਾ ਨੁਕਸਾਨ ਪਹੁੰਚਾਉਣਾ ਅਤੇ ਜਿਹੜਾ ਹਿੰਸਾ ਤੋਂ ਦੂਰ ਰਹਿਣਾ, ਇਹ ਵੀ ਸਾਡਾ ਇੱਕ ਮੌਲਿਕ ਕਰਤੱਵ ਜਿਹੜਾ ਉਹ ਹੈਗਾ। ਫਿਰ ਇਹ 11 ਹੈ ਟੋਟਲ ਜਿਹੜੀਆਂ ਸਾਡੇ ਮੌਲਿਕ ਕਰਤੱਵ ਹੈਗੇ। ਟੂ ਸਟ੍ਰਾਈਵ ਟੂਵਰਡਸ ਐਕਸਲੈਂਸ ਇਨ ਆਲ ਸਫੀਅਰਸ ਆਫ ਇੰਡੀਵਿਜੁਅਲ ਐਂਡ ਕਲੈਕਟਿਵ ਐਕਟੀਵਿਟੀ, ਸੋ ਦੈਟ ਦ ਨੇਸ਼ਨ ਕੋਂਸਟੈਂਟਲੀ ਰਾਈਜ਼ਸ ਟੂ ਹਾਇਰ ਲੈਵਲਸ ਆਫ ਐਂਡੇਵਰ ਐਂਡ ਅਚੀਵਮੈਂਟ। ਮਤਲਬ ਕਿ ਜਿਹੜੀ ਕਲੈਕਟਿਵ ਐਕਟੀਵਿਟੀ ਹੈ, ਜਿਹੜੇ ਸਫੀਅਰਸ ਆਫ ਇੰਡੀਵਿਜੁਅਲ ਹੈਗੇ ਆ, ਨੇਸ਼ਨ ਹੈਗਾ, ਕੋਂਸਟੀਟਿਊਸ਼ਨਲੀ ਕੋਂਸਟੈਂਟਲੀ ਰਾਈਜ਼ਸ ਟੂ ਹਾਇਰ ਲੈਵਲਸ ਆਫ ਐਂਡੇਵਰ ਐਂਡ ਅਚੀਵਮੈਂਟ, ਠੀਕ ਹੈ ਜੀ। ਇਹ ਸਾਰੀ ਜਿਹੜੀ ਵਿਵਸਥਾ ਹੈਗੀ ਹੈ ਉਹ ਕਰਨਾ ਜਿਹੜਾ ਸਾਡਾ ਜਿਹੜਾ ਹੈਗਾ ਪ੍ਰਮੁੱਖ ਜਿਹੜਾ ਹੈ ਉਹ ਕੰਮ ਹੈਗਾ। ਇਹ ਕੁਛ ਮੇਨ ਜਿਹੜੀਆਂ ਹੈ ਜਿਹੜੀਆਂ ਸਾਡੇ ਮੌਲਿਕ ਕਰਤੱਵ ਹੈ ਜਿਹਨਾਂ ਦੀ ਪਾਲਣਾ ਕਰਨਾ ਹਰ ਨਾਗਰਿਕ ਦਾ ਜਿਹੜਾ ਹੈਗਾ ਉਹ ਕੰਮ ਹੈਗਾ, ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਜਿਹੜਾ ਪੁਆਇੰਟ ਬਣਦਾ ਸਾਡਾ, ਸੋਵਰਨ ਸੋਸ਼ਲਿਸਟ ਸੈਕੂਲਰ ਡੈਮੋਕਰੇਟਿਕ ਰਿਪਬਲਿਕ। ਦ ਕੋਂਸਟੀਟਿਊਸ਼ਨਲ ਡਿਕਰੇਅਰਸ ਇੰਡੀਆ ਐਜ਼ ਅ ਸੋਵਰਨ ਸੋਸ਼ਲਿਸਟ ਸੈਕੂਲਰ ਡੈਮੋਕਰੇਟਿਕ ਰਿਪਬਲਿਕ। ਸੋਸ਼ਲਿਸਟ ਐਂਡ ਸੈਕੂਲਰ ਵਰ ਐਡਿਡ ਟੂ ਦ ਪ੍ਰੈਮਬਲ ਆਫ ਦ ਕੋਂਸਟੀਟਿਊਸ਼ਨ ਬਾਈ 42nd ਕੋਂਸਟੀਟਿਊਸ਼ਨਲ ਅਮੈਂਡਮੈਂਟ ਇਨ 1976। ਹੁਣ ਮੈਂ ਪਹਿਲੇ ਵੀ ਤੁਹਾਨੂੰ ਦੱਸਿਆ ਜਿਹੜੀ ਸੰਵਿਧਾਨ ਦੇ ਦੀ ਪ੍ਰਸਤਾਵਨਾ ਹੈ ਉਹ ਇਹਨਾਂ ਸ਼ਬਦਾਂ ਨਾਲ ਸ਼ੁਰੂ ਹੁੰਦੀ, ਅਸੀਂ ਭਾਰਤ ਦੇ ਲੋਕ ਭਾਰਤ ਨੂੰ ਇੱਕ ਪ੍ਰਭੂਸੱਤਾ ਸੰਪੰਨ ਸਮਾਜਵਾਦੀ ਧਰਮ ਨਿਰਪੇਖ ਲੋਕਤੰਤਰੀ ਗਣਤੰਤਰ ਘੋਸ਼ਿਤ ਕਰਦੇ ਹਾਂ। ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਜਿਹੜਾ ਸਮਾਜਵਾਦੀ ਸ਼ਬਦ ਸੀਗਾ ਔਰ ਜਿਹੜਾ ਸੈਕੂਲਰ ਸ਼ਬਦ ਸੀਗਾ ਉਹਨੂੰ ਸੰਵਿਧਾਨ ਦੀ ਜਿਹੜੀ ਜਿਹੜਾ 42ਵੀਂ ਸੋਧ 1976 ਦੇ ਵਿੱਚ ਜਿਹੜੀ ਹੋਈ ਸੀ ਉਹਦੇ ਰਾਹੀਂ ਜਿਹੜਾ ਹੈ ਸੰਵਿਧਾਨ ਦੇ ਵਿੱਚ ਜਿਹੜਾ ਹੈਗਾ ਉਸਨੂੰ ਜਿਹੜਾ ਹੈ ਸ਼ਾਮਿਲ ਜਿਹੜਾ ਹੈਗਾ ਕੀਤਾ ਗਿਆ, ਠੀਕ ਹੈ। ਸੋਵਰਨ ਦਾ ਮਤਲਬ ਇੱਥੇ ਹੈ ਪ੍ਰਭੂਸੱਤਾ ਵਾਲਾ ਚੈਪਟਰ ਤੁਸੀਂ ਪਿਛਲੇ ਸਾਲ ਪੜ੍ਹਿਆ ਹੋਣਾ। ਦੋ ਤਰ੍ਹਾਂ ਦੀ ਪ੍ਰਭੂਸੱਤਾ ਹੁੰਦੀ ਹੈ, ਅੰਦਰੂਨੀ ਇੱਕ ਬਾਹਰੀ। 1947 ਤੋਂ ਪਹਿਲਾਂ ਜਿਹੜਾ ਭਾਰਤ ਸੀਗਾ ਨਾ ਅੰਦਰੂਨੀ ਰੂਪ 'ਚ ਸੁਤੰਤਰ ਸੀਗਾ, ਪ੍ਰਭੂਸੱਤਾ ਸੰਪੰਨ ਸੀਗਾ, ਨਾ ਬਾਹਰੀ ਰੂਪ 'ਚ ਪ੍ਰਭੂਸੱਤਾ ਸੰਪੰਨ ਸੀਗਾ। ਅੰਦਰੂਨੀ ਪ੍ਰਭੂਸੱਤਾ ਦਾ ਅਰਥ ਹੁੰਦਾ ਕਿ ਜਿਹੜੀ ਰਾਜ ਹੈ ਉਹ ਸਰਵੋਚ ਸੰਸਥਾ ਹੈ ਔਰ ਬਾਕੀ ਜਿਹੜੀਆਂ ਸੰਸਥਾਵਾਂ ਹੈ ਉਹ ਰਾਜ ਤੋਂ ਹੇਠਾਂ ਹੈ, ਉਹ ਉਹਦੇ ਉੱਤੇ ਰਾਜ ਕੰਟਰੋਲ ਕਰਦਾ ਔਰ ਜਿਹੜਾ ਹੈ ਉਹ ਠੀਕ ਹੈ ਜੀ। ਔਰ ਬਾਹਰੀ ਮਤਲਬ ਕਿ ਦੇਸ਼ ਸੁਤੰਤਰ ਹੈ ਦੂਸਰੇ ਦੇਸ਼ਾਂ ਨਾਲ ਸੰਧੀਆਂ ਕਰਨ ਨੂੰ, ਆਪਣੀ ਇੱਕ ਜਿਹੜਾ ਹੈ ਇੰਡੀਪੈਂਡੈਂਟ ਜਿਹੜੀ ਵਿਦੇਸ਼ ਨੀਤੀ ਬਣਾਉਣ ਨੂੰ, ਸੋ ਮਤਲਬ ਵਿਦਾਊਟ ਇੰਟਰਫੇਰੈਂਸ, ਮਤਲਬ ਪ੍ਰਭੂਸੱਤਾ ਸੰਪੰਨ ਜਿਹੜਾ ਹੈ ਸੋਵਰਨ। ਸੋਸ਼ਲਿਸਟ ਇਟ ਇੰਪਲਾਈਜ਼ ਦਿਸ ਸਿਸਟਮ ਵਿੱਚ ਵਿਲ ਇੰਡੈਵਰ ਟੂ ਅਵੋਇਡ ਕੰਸਟਰੇਸ਼ਨ ਆਫ ਵੈਲਥ ਇਨ ਫਿਊ ਹੈਂਡਸ, ਵਿਲ ਸ਼ੋਅ ਇਟਸ ਇਕਵਿਟੇਬਲ ਡਿਸਟ੍ਰੀਬਿਊਸ਼ਨ ਐਂਡ ਆਲਸੋ ਇੰਪਲਾਈਜ਼ ਦੈਟ ਇੰਡੀਆ ਇਜ਼ ਅਗੇਂਸਟ ਐਕਸਪਲੋਇਟੇਸ਼ਨ ਇਨ ਆਲ ਫੋਰਮਸ ਐਂਡ ਬਿਲੀਵਸ ਇਨ ਇਕਨੋਮਿਕ ਜਸਟਿਸ ਟੂ ਆਲ ਦ ਸਿਟੀਜ਼ਨਸ, ਠੀਕ ਹੈ। ਇਟ ਇੰਪਲਾਈਜ਼ ਅ ਸਿਸਟਮ, ਸਮਾਜਵਾਦੀ ਦਾ ਕੀ ਅਰਥ ਹੈ, ਇੱਕ ਇਹੋ ਜਿਹੀ ਵਿਵਸਥਾ ਜਿਹਦੇ ਵਿੱਚ ਜਿਹੜੀ ਦੇਸ਼ ਦੀ ਆਮਦਨੀ ਹੈ ਕੁਛ ਹੱਦਾਂ ਦੇ ਵਿੱਚ ਸੀਮਿਤ ਨਾ ਹੋਵੇ। ਦੂਸਰੀ ਗੱਲ, ਭਾਰਤ ਦੇ ਹਰ ਨਾਗਰਿਕ ਨੂੰ ਤਿੰਨ ਮੂਲਭੂਤ ਜਿਹੜੀਆਂ ਚੀਜ਼ਾਂ ਉਹ ਮਿਲਣੀਆਂ ਚਾਹੀਦੀਆਂ। ਤਿੰਨ ਮੂਲਭੂਤ ਚੀਜ਼ਾਂ ਕਿਹੜੀਆਂ ਕਿਹੜੀਆਂ, ਤਿੰਨ ਮੂਲਭੂਤ ਚੀਜ਼ਾਂ ਹੈਗੀਆਂ, ਠੀਕ ਹੈ ਜੀ, ਰੋਟੀ ਕੱਪੜਾ ਅਤੇ ਮਕਾਨ, ਫੂਡ ਕਲੋਥ ਐਂਡ ਸ਼ੈਲਟਰ, ਠੀਕ ਹੈ ਜੀ। ਔਰ ਕਿਸੇ ਦੇ ਨਾਲ ਜਿਹੜਾ ਹੈ ਆਰਥਿਕ ਰੂਪ ਨਾਲ ਕਿਸੇ ਦੇ ਨਾਲ ਜਿਹੜਾ ਹੈ ਭੇਦ ਭਾਵ ਨਹੀਂ ਹੋਣਾ ਚਾਹੀਦਾ। ਇਹ ਭਾਰਤੀ ਜਿਹੜਾ ਸਮਾਜਵਾਦ ਹੈ ਉਹਦੀ ਜਿਹੜੀ ਹੈ ਪਰਿਭਾਸ਼ਾ ਹੈਗੀ। ਜਦੋਂ ਅਸੀਂ ਸਮਾਜਵਾਦ ਦੀ ਐਜ਼ ਆਈਡੀਓਲੋਜੀ ਗੱਲ ਕਰੀਏ ਉਹ ਹੋਰ ਚੀਜ਼ ਹੋ ਜਾਂਦੀ ਹੈ, ਠੀਕ ਹੈ, ਹੋਰ ਵਿਵਸਥਾ ਜਿਹੜੀ ਹੈ ਉਹ ਹੋ ਜਾਂਦੀ, ਠੀਕ ਹੈ ਜੀ। ਹੁਣ ਅਗਲੀ ਸਲਾਈਡ 'ਤੇ ਚੱਲੀਏ, ਸੈਕੂਲਰ ਧਰਮ ਨਿਰਪੇਖ ਦਾ ਕੀ ਮਤਲਬ ਹੈ। ਭਾਰਤ ਦਾ ਕੋਈ ਮਤਲਬ ਜਿਹੜਾ ਰਾਜ ਮਤਲਬ ਧਰਮ ਜਿਹੜਾ ਹੈ ਸਟੇਟ ਰਿਲੀਜਨ ਨਹੀਂ ਹੈ, ਠੀਕ ਹੈ, ਪਰ ਸਾਰੇ ਜਿਹੜੇ ਲੋਕ ਆ ਉਹਨਾਂ ਨੂੰ ਸਭ ਦੀਆਂ ਧਾਰਮਿਕ ਆਸਥਾਵਾਂ ਦੀ ਦਾ ਆਦਰ ਕਰਨਾ ਔਰ ਕਿਸੇ ਵੀ ਧਾਰਮਿਕ ਆਸਥਾ ਨੂੰ ਫੋਲੋ ਕਰਨਾ ਇਹ ਕੋਈ ਵੀ ਨਾਗਰਿਕ ਜਿਹੜਾ ਹੈਗਾ ਉਹ ਕਰ ਸਕਦਾ। ਫੰਡਾਮੈਂਟਲ ਪ੍ਰੋਫੈਸ ਲਾਈਕ ਰਿਲੀਜਨ, ਠੀਕ ਹੈ ਜੀ, ਇਹ ਹੋ ਗਿਆ ਸੈਕੂਲਰ।
डेमोक्रेटिक मीनस पावर ऑफ गवर्नमेंट इज वेस्टेड इन द हैंड्स ऑफ पीपल। जिहड़ी भारत दे विच प्रभु सत्ता है लोगों के हाथ में है, पाव जिहड़े लोग है वह सरकार का जिहड़ा है जिहड़ा चुनाव करते हैं मतलब अपना मतदान का प्रयोग करके। ठीक है जी, डेमोक्रेटिक का मतलब ये हो गया इक्वल राइट्स है सारा कुछ हैगा ये डेमोक्रेटिक बना। फिर रिपब्लिक का मतलब मीनस हैड ऑफ स्टेट इज नॉट हेरिडिटरी मोनार्क बट प्रेजिडेंट इज इनडायरैक्टली इलेक्टेड बाय द पीपल। गणतंत्र की होंगे, गणतंत्रीय व्यवस्था के जड़ा हैड ऑफ स्टेट होंगे जड़ा राज दा मुखिया होंगे वो लोगों द्वारा या तो सीधे रूप दे विच या असिधे रूप दे विच चुनिया जाता। भारत के राष्ट्रपति की व्यवस्था हैगी है पैतृक नहीं है, अगे की होंगे सगा ये जी व्यवस्था सी जी सी पैतृक जी सी हुंदी सी। ठीक है जी, ये साडा ये वाला पॉइंट भी जड़ा हो गया। फिर पार्लीमेंटरी डेमोक्रेसी की मैं गल की सी, दिस इज पार्लीमेंटरी फॉर्म ऑफ गवर्नमेंट मेजोरिटी इन द लोकसभा मीनस मतलब संसदीय प्रणाली एक यहोजी व्यवस्था है जिदे विच कार्यपालिका और विधान पालिका दे विच कार डूंगा संबंध हुंदा है और ये एक दूजे के प्रति जिहड़ा है जिम्मेवार हुंदे है। ठीक है जी, हुण इहदे विच जिहड़ा राष्ट्रपति है वह हैड ऑफ स्टेट है और जिहड़ा प्रधानमंत्री है वास्तविक कार्यपालिका है, मतलब राष्ट्रपति की जगह प्रधानमंत्री को उहदी शक्तियां की वरतों करता है। आर्टिकल 52 जड़े भारत के संविधान की धारा 52 है उस लिखा हुआ ऑल द पावर्स ऑफ द इंडियन यूनियन शैल बी वेस्टेड इन द हैंड्स ऑफ द प्रेजिडेंट ही और शी मे यूज हिज और हर पावर्स हिमसेल्फ और बाय हिज सुपीरियर्स, मतलब वो इन्हों शक्तियों का प्रयोग अपने आप भी कर सकता है, अपने द्वारा भी कर सकता है, अपने आप भी कर सकता है और इन शक्तियों का प्रयोग जड़ा है वो अपने सुपीरियर्स द्वारा भी कराया जा सकता है। सो एहो जी व्यवस्था जिदे विच कार्यपालिका और विधान पालिका विचकार डूंगा संबंध हुंदा है, एक दूजे के प्रति जिम्मेवार हुंदे है, ये लोगों के प्रति जिम्मेवार हुंदे है, संसद के प्रति जिम्मेवार हुंदे है, एहो जी व्यवस्था नूं असी संसदीय प्रणाली। ठीक है जी, अज का मैं लैक्चर इतें ही समाप्त करना है, ये जो अपना टॉपिक हैगा दो लैक्चर के खत्म होएगा, कल अपना जो क्वेश्चन हैगा जो खत्म हो जाएगा। थैंक यू फॉर अटेंडिंग दिस क्लास।